पहुंचे हैं रेलवे रोड के उत्ते। रेलवे रोड के उत्ते गवर्नमेंट बॉयज़ हाई स्कूल जड़ा है उदे च असी पहुंचे हैं। अज करन की जा रहे हैं, असी तुहानू बहुत कुछ दिखाया, लेकिन अज एक बुक की ओपनिंग सैरेमनी है जिहड़ी बुक हिस्टरी ऑफ पंजाब और पाकिस्तान वाले पासे दी है। लेकिन उन्होंने एक डॉक्टर ने साढ़े दोस्त जिहड़े डॉक्टर दलवीर सिंह पन्नू जो कि सैन होजे च रहिंदे हैं, जिहड़े दोस्त मैनूं जाणदे ने, आपां 2016 दे विच उत्थे जाके भी आए हैं और बहुत ज़्यादा सारे काम इकट्ठे भी किए। असी कोई नवी शख्सियत नहीं, मेरे जिहड़े जानण वाले ने सारे उन्होंने तो इस गल का पता ही हैगा। डॉक्टर दलवीर सिंह पन्नू वैसे तो पेशे के एतबार दे नाल एक डेंटिस्ट ने, ठीक है जी, और वैल स्टेबल ने USA दे अंदर, और मैं कहांगा कि उन्होंने पाकिस्तान की धरती के उत्ते जिहड़े रह गए गुरद्वारा साहिब ने या उन्होंने जुड़िया हुई साखियां ने उन्होंने अपनी बुक दे च बहुत ही सोहने तरीके नाल लिखिया। आओ चलते हाँ, पहले तो साढ़े इनवाइटी ने आज दे हैडमास्टर साहब गुलाम हैदर साहब ने, आपां उन्हां नाल गल करांगे, नाल ही नाल डॉक्टर दलवीर सिंह पन्नू जी नाल, और बच्चे साढ़े शिद्दत नाल वेट कर रहे हैं स्कूल दे विच। आओ चलते हैं, साढ़ा किस तरीके नाल स्वागत हो रहा है स्कूल दे विच, तुहाडे नाल जिक्र करदे चलदे हां जी। अस्सलाम वालेकुम जी, बहुत शुक्रिया सर। डॉक्टर साहब तुहाडा भी स्वागत है जी, वेलकम जी। पट्टी साहब नूं असीं जाणदे हां, पहचानदे वी हां, ठीक है जी। और डॉक्टर साहब नूं की कहिंदे ने कि सुच्चे जिहड़े साढ़े पंजाबी दे च कहा जांदा सुच्चे गुलाब दे फुल्लां दे नाल इस्तकबाल कीता जा रहा डॉक्टर साहब दा स्कूल दी इंतजामिया दी तरफों, और हैडमास्टर साहब जिहड़े है अपने स्कूल दे और बाकी साथ जिहड़े ने लो जी एक हार मेरे जिम्मे भी आया, आ देख सकते हो तुसीं लो जी, ठीक है जी। आओ चलते हैं जी अगे, लो जी दैट्स ग्रेट, चलो जी चलिए अगे, अब अगे चलते हैं और नाल दी नाल गल करते चलांगे जी। और बहुत ही कह लो तुसी के अज प्यारा दिन है कि जिहदे विच आपां एक स्कूल दे विच पहुंचे हैं, स्पैशली राणा सर आ जाओ हाँ जी जी, बहुत ही कदी भी असी आपां किसे खास करके पंजाब दे किसे स्कूल या इंस्टीट्यूट दे विच नहीं गए, कॉलेज यूनिवर्सिटी दे विच ते आपां जांदे रहिंदे आ, और बच्चे बहुत ही प्यारे तरीके नाल इन्ना प्यारा जिहड़ा इस्तकबाल हो रहा, मैनूं तां बहुत वधिया लग रहा, इदां लग रहा जिद्दां मैं परेड ग्राउंड दे विच आ गया। वाह जी वाह, बच्चे दिखाओ जी, वेरी गुड। वाओ, तुसी देख सकते हो जी बच्चे वेल डिसिप्लिन अपने यूनिफॉर्म दे विच, कह रहे ने कि कह लो बॉय स्काउट्स जिहड़े ने वो वेलकम कर रहे ने। फीलिंग अ वेरी वेल, मैं ही कहांगा कि मैनूं बहुत वधिया लग रहा है, बच्चे एक तो फुली यूनिफॉर्म दे विच बच्चे जिथे भी होण वो वधिया लगदे ने, बहुत वधिया। गुलाम हैदर साहब तुहाडे स्कूल दा डिसिप्लिन देख के मैनूं बड़ी खुशी हुई है, स्कूल तो आप बहुत देखते हैं, ए नहीं है कि स्कूल नहीं देखते, स्कूल बहुत ज़्यादा सारे देखते हैं, लेकिन बहुत वधिया लगा देख के। अस्सलाम वालेकुम जी, शाहिद शब्बीर जी, की हाल है जी, खैरियत है, ठीक है जी। अस्सलाम वालेकुम जी, सर पिछे थोड़े बंदा वीडियो कर रहा है, हाँ जी अपना जी जी। डॉक्टर साहब नू सारे स्टाफ वालों वेलकम किया जा रहा है, और एक बार थानू असी कैमरे की बैक से जरा दिखाओ बच्चे किदा कह लो तुसी कि एक सरदार जी नू देखने वास्ते पहुंचे हुए है उन्होंने स्कूल दे जी। इट्स अ वेरी फर्स्ट टाइम कि कोई सरदार जरा स्कूल दे आ रहा प्रेजेंटेशन देने वास्ते, जिदा कि आप कहने कि पाकिस्तान की धरती के उत्ते, पाकिस्तान की धरती के उत्ते जिदा भी कोई मेहमान आता वा अपना, तो वह तुहानू पता ही है, देख लो तुसी कि किन्ना वधिया लग रहा बच्चों का, रिसेस होई है और बच्चे देखना चाह रहे ने, मिलना चाह रहे ने, अगे होके जरूर आपां इन्हां नाल फोटो सैशन भी करांगे, तो वधिया लगेगा सानू देख के। और नाल दी नाल असीं स्कूल दी इंतजामिया दे बहुत शुक्रगुजार हाँ, और बच्चे बहुत पुरजोश जिन्हों कहिंदे आ कि इस्तकबाल है। डॉक्टर साहब माइक इज योर, थैंक यू बाबा जी, मैं शब्दों में बयान नहीं कर सकता कि कैसे खुशी हो रही है, खास करके बच्चों को देख के
ਜੀ ਕਰਦਾ ਕੱਲੇ ਕੱਲੇ ਨੂੰ ਘੁੱਟ ਕੇ ਜੱਫੀ ਪਾ ਕੇ ਮਿਲਾ ਪਰ ਆਪਾਂ ਨੂੰ ਪਤਾ ਹੈ ਕਿ ਮੁਮਕਿਨ ਨਹੀਂ ਹੈ 1800 ਬੱਚਾ ਹੈ ਸਕੂਲ ਦੇ ਵਿੱਚ ਔਰ ਮੈਨੂੰ ਆਪਣੀ ਕਲਾਸਾਂ ਛੱਡ ਕੇ ਇਸ ਵੇਲੇ ਆਪਾਂ ਨੂੰ ਮਿਲਣ ਆਏ ਨੇ ਰਿਸੈਸ ਹੈਗੀ ਹੈ ਮਤਲਬ ਆਪਣੇ ਟਾਈਮ ਦੇ ਵਿੱਚੋਂ ਇੰਨੇ ਟਾਈਮ ਕੱਢ ਰਹੇ ਬਹੁਤ ਹੀ ਚੰਗਾ ਲੱਗ ਰਿਹਾ ਔਰ ਜਿੰਨਾ ਵਧੀਆ ਆਪਾਂ ਜਦੋਂ ਐਂਟਰ ਕੀਤੇ ਹਾਂ ਕਿਸ ਤਰ੍ਹਾਂ ਉਹ ਡਿਸਿਪਲਿਨ ਬੱਚਿਆਂ ਨੇ ਬਿਲਕੁਲ ਜਿਵੇਂ ਫੌਜ ਦੀ ਪਰੇਡ ਹੁੰਦੀ ਹੈ ਉਸ ਤਰ੍ਹਾਂ ਆਪਾਂ ਨੂੰ ਰਿਸੀਵ ਕੀਤਾ ਸੋ ਮੈਂ ਸਕੂਲ ਦਾ ਤਮਾਮ ਸਟਾਫ ਦਾ ਪ੍ਰਿੰਸੀਪਲ ਸਾਹਿਬਾਨ ਦਾ ਔਰ ਖਾਸ ਕਰਕੇ ਬੱਚਿਆਂ ਦਾ ਜਿਨ੍ਹਾਂ ਨੇ ਇੰਨੀ ਐਕਸਾਈਟਮੈਂਟ ਸ਼ੋਅ ਕੀਤੀ ਹੈ ਮਤਲਬ ਆਈ ਕਾਂਟ ਐਕਸਪਲੇਨ ਇਟ ਥੈਂਕ ਯੂ ਸੋ ਮਚ ਇਹ ਐਕਚੁਅਲੀ ਇਹ ਪਿਆਰ ਹੈ ਜਿਹੜਾ ਦੋ ਮੁਲਕਾਂ ਨੂੰ ਜੋੜਦਾ ਹੈ ਕਿਉਂਕਿ ਇਹ ਆਪਣੀ ਫਿਊਚਰ ਜਨਰੇਸ਼ਨ ਹੈਗੀ ਆ ਇਹਨਾਂ ਦੀ ਜਿਹੜੀ ਐਕਸਾਈਟਮੈਂਟ ਹੈ ਜਿਹੜੀ ਇਹਨਾਂ ਦੀ ਅੱਖਾਂ ਦੇ ਵਿੱਚ ਚੀਜ਼ ਹੈਗੀ ਹੈ ਇਹੀ ਆਪਾਂ ਨੂੰ ਪਿਆਰ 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 ਸ਼ੋਅ ਕਰਦਾ ਹੈ ਜਿਹਦੇ ਨਾਲ ਆਪਾਂ ਅੱਗੇ ਭਵਿੱਖ ਸਿਰਜਦੇ ਹਾਂ ਔਰ ਆਪਾਂ ਇੱਕ ਦੂਜੇ ਨਾਲ ਮਿਲ ਕੇ ਅੱਗੇ ਦੇ ਅੱਗੇ ਚੱਲਾਂਗੇ ਜੀ ਮੈਂ ਕਹਾਂਗਾ ਭਾਈ ਦਲਵੀਰ ਸਿੰਘ ਨੇ ਇਹ ਖਾਹਿਸ਼ ਦਾ ਇਜ਼ਹਾਰ ਕੀਤਾ ਕਿ ਮੈਂ ਇੱਕ ਇੱਕ ਬੱਚੇ ਨੂੰ ਮਿਲਾਂ ਔਰ ਜੱਫੀ ਪਾ ਕੇ ਮਿਲਾਂ ਮੈਂ ਕਹਾਂਗਾ ਕਿ ਉਹਨਾਂ ਅੱਖਾਂ ਦੇ ਜ਼ਰੀਏ ਸਾਨੂੰ ਜੱਫੀ ਪਾ ਕੇ ਹਰ ਇੱਕ ਨੂੰ ਸਾਨੂੰ ਮਿਲ ਲਿਆ ਔਰ ਇਹ ਸਾਡੇ ਜਿਹੜੇ ਬੱਚੇ ਨੇ ਸਾਡਾ ਸਟਾਫ ਹੈ ਬਸ਼ਮੂਲ ਮੇਰੇ ਗੁਲਾਮ ਹੈਦਰ ਦੇ ਅਸੀਂ ਅੱਖਾਂ ਦੇ ਜ਼ਰੀਏ ਦਿਲ ਦੇ ਜ਼ਰੀਏ ਰੂਹ ਦੇ ਜ਼ਰੀਏ ਜਿਸਮ ਦੇ ਜ਼ਰੀਏ ਹਰ ਜ਼ਰੀਆ ਜਿਹੜਾ ਸਾਡੇ ਕੋਲ ਹੈ ਵੇ ਅਸੀਂ ਭਾਈ ਦਲਵੀਰ ਸਿੰਘ ਨੂੰ ਜੱਫੀ ਪਾ ਕੇ ਮਿਲ ਰਹੇ ਹਾਂ ਔਰ ਉਹ ਸਾਨੂੰ ਜੱਫੀ ਪਾ ਕੇ ਮਿਲ ਰਹੇ ਨੇ ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਬੜੀ ਮਿਹਰਬਾਨੀ ਸਾਡੇ ਕੋਲ ਤਸ਼ਰੀਫ ਲਿਆਏ ਸਾਨੂੰ ਇੱਜ਼ਤ ਦਿੱਤੀ ਇੱਜ਼ਤ ਬਖਸ਼ੀ ਅੱਲਾ ਉਹਨਾਂ ਨੂੰ ਵੀ ਇੱਜ਼ਤ ਦੇਵੇ ਜਨਾਬ ਔਰ ਮੈਂ ਸਭ ਤੋਂ ਵੱਧ ਬਾਬਾ ਜੀ ਸ਼ਾਹਿਦ ਸ਼ਬੀਰ ਜੀ ਦਾ ਸ਼ੁਕਰੀਆ ਅਦਾ ਕਰਨਾ ਚਾਹੁੰਦਾ ਦੇਖੋ ਮੇਰੇ ਜਿਹੜੇ ਪ੍ਰੋਗਰਾਮ ਸੀਗੇ ਮੈਂ ਇਹਨਾਂ ਨੂੰ ਕਿਹਾ ਸੀ ਕਿ ਮੇਰੇ ਹਿਸਟਰੀ ਡਿਪਾਰਟਮੈਂਟ ਕਾਲਜ 'ਚ ਰੱਖਿਓ ਕਿ ਮੈਂ ਅਕੈਡਮਿਕ ਹਿਸਟੋਰੀਅਨਸ ਨੂੰ ਮਿਲਣਾ ਚਾਹੁੰਦਾ ਪਰ ਇਹਨਾਂ ਨੇ ਬਹੁਤ ਹੀ ਸਿਆਣਪ ਦੇ ਨਾਲ ਅੱਜ ਜਿਹੜੀ ਮੇਰੀ ਮੁਲਾਕਾਤ ਹੈ ਹਾਈ ਸਕੂਲ 'ਚ ਰੱਖੀ ਹੈ ਪਿੰਡ ਦੇ ਵਿੱਚ ਆ ਕੇ ਰੱਖੀ ਹੈ ਕਸਬੇ 'ਚ ਆ ਕੇ ਰੱਖੀ ਹੈ ਜਿਹੜਾ ਛੋਟਾ ਟਾਊਨ ਹੈ ਹਾਫਿਜ਼ਾਬਾਦ ਤੋਂ ਅਬਾਊਟ 30-35 ਕਿਲੋਮੀਟਰ ਦੇ ਦੂਰ ਹੈਗਾ ਉਹਦਾ ਕਾਰਨ ਇਹ ਹੈ ਕਿ ਆਪਾਂ ਜਿਹੜੇ ਮੇਨ ਗਰਾਊਂਡ ਬੱਚੇ ਹੈਗੇ ਉਹਨਾਂ 'ਚ ਉਤਸ਼ਾਹ ਪੈਦਾ ਕਰੀਏ ਆਪਾਂ ਵੱਡੇ ਕਲਾਸਿਸ ਅਕੈਡਮਿਕ ਦੇ ਲੋਕ ਆਪਣੀ PhD ਥੀਸਿਸ ਦੇ ਲਈ ਕੰਮ ਕਰਦੇ ਆ ਪਰ ਇਹ ਜਿਹੜੇ ਬੱਚੇ ਹੈਗੇ ਇਹ ਅੱਜ ਆਪਣੇ ਘਰ ਜਾ ਕੇ ਜਾਂ ਆਪਣੀ ਕੋਈ ਤਸਵੀਰਾਂ ਦੇ ਨਾਲ ਇਹ ਜਿਹੜਾ ਮੈਸੇਜ ਆਫ ਲਵ ਜਾਂਦਾ ਇਹਦੀ ਕੋਈ ਮਿਸਾਲ ਨਹੀਂ ਔਰ ਇਹ ਪ੍ਰਾਈਸਲੈਸ ਹੈਗਾ ਮੈਨੂੰ ਖੁਦ ਨੂੰ ਇਹਦੇ 'ਚ ਕੋਈ ਫਾਰਮੈਲਿਟੀ ਨਹੀਂ ਹੁੰਦੀ ਇਸ ਏਜ ਗਰੁੱਪ 'ਚ ਪਿਆਰ ਨਾਲ ਤੁਹਾਨੂੰ ਦਿਲੋਂ ਮਿਲ ਰਹੇ ਆ ਇਹਨਾਂ ਨੂੰ ਕੋਈ ਇੱਦਾਂ ਨਹੀਂ ਹੁੰਦਾ ਕਿ ਕੱਲ੍ਹ ਮੈਂ ਕੋਈ ਚੀਜ਼ ਬੁੱਕ 'ਚ ਪਾਉਣੀ ਹੈ ਜਾਂ ਕੁਛ ਪਾਉਣਾ ਆ ਸੋ ਬਾਬਾ ਜੀ ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਇਹ ਵੈਨਿਊ ਮੇਰੇ ਲਈ ਚੁਣਿਆ ਔਰ ਮੈਨੂੰ ਵੈਸੇ ਮੈਂ ਸੋਚ ਰਿਹਾ ਸੀ ਪਹਿਲਾਂ ਕਿ ਬਾਬਾ ਜੀ ਕਿਉਂ ਮੈਨੂੰ ਸੁਖੋਕੀ ਪਿੰਡ ਲੈ ਕੇ ਜਾ ਰਹੇ ਪਰ ਮੈਨੂੰ ਪਿਛਲੇ 1.5 ਮਿੰਟ ਤੋਂ ਪਤਾ ਲੱਗ ਗਿਆ ਵੀ ਉਹਦਾ ਕਾਰਨ ਕੀ ਸੀ ਸੋ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਬਾਬਾ ਜੀ ਮੈਂ ਤਾਂ ਕਹਾਂਗਾ ਕ੍ਰੈਡਿਟ ਗੋਸ ਟੂ ਗੁਲਾਮ ਹੈਦਰ ਸਾਹਿਬ ਜਿਹੜੇ ਹੈਡ ਮਾਸਟਰ ਨੇ ਇਹਨਾਂ ਦਾ ਮੈਂ ਸ਼ੁਕਰੀਆ ਅਦਾ ਕਰਾਂਗਾ ਔਰ ਭੱਟੀ ਸਾਹਿਬ ਜਿਹੜੇ ਜੁੜੇ ਰਹਿੰਦੇ ਨੇ ਆਪਣੀ ਪੰਜਾਬੀ ਜਾਂ ਪੰਜਾਬੀਅਤ ਦੇ ਨਾਲ ਜੁੜੀ ਹੋਈ ਜਿਹੜੀ ਵੀ ਚੀਜ਼ ਆ ਆਪਾਂ ਪੋਸਟ ਕਰਦੇ ਹਾਂ ਉਹਨੂੰ ਲਾਈਕ ਵੀ ਕਰਦੇ ਨੇ ਔਰ ਉਹਦੇ 'ਤੇ ਕਮੈਂਟ ਵੀ ਕਰਦੇ ਨੇ ਸੋ ਇਹਦਾ ਮਤਲਬ ਹੈ ਕਿ ਇਹ ਅਗਰ ਉਸਤਾਦ ਮੁੱਢ ਭੇੜ ਨਾ ਰੱਖਣ ਤਾਂ ਮੇਰਾ ਖਿਆਲ ਹੈ ਕਿ ਆਉਣ ਵਾਲੀ ਜਨਰੇਸ਼ਨ ਜਿਹੜੀ ਹੈ ਮੇਰੇ ਵਰਗੇ ਕਈ ਸਟੂਡੈਂਟ ਪੈਦਾ ਕਰ ਸਕਦੀ ਹੈ ਕਿ ਜਿੱਦਾਂ ਮੈਂ ਮਾਸਟਰ ਦੀ ਹਿਸਟਰੀ ਦੇ ਵਿੱਚੋਂ 64 ਵਿੱਚੋਂ ਇੱਕ ਇਕੱਲਾ ਹੀ ਨਿਕਲਿਆ ਜਿਹੜਾ ਕਿ ਅਨਬਾਇਸਡ ਹੋ ਕੇ ਵਰਕ ਕਰ ਰਿਹਾ ਅਤੇ ਹੋਪ ਇਹਨਾਂ ਦੇ ਵਿੱਚੋਂ 100 ਦੀ ਤਾਦਾਦ ਵਿੱਚ ਬੱਚੇ ਜਿਹੜੇ ਹੈ ਅਨਬਾਇਸਡ ਹਿਸਟੋਰੀਅਨ ਅਨਬਾਇਸਡ ਲਿਖਾਰੀ ਜਾਂ ਕੱਲ੍ਹ ਦੇ ਜਿਹੜਾ ਮੁਆਸ਼ਰਾ ਸਾਡਾ ਉਹਦੇ ਵਿੱਚ ਇੱਕ ਸੋਸ਼ਲ ਦਾ ਕਲਚਰ ਦਾ ਹਿੱਸਾ ਬਣਨਾ ਇਹਨਾਂ ਨੂੰ ਜਾ ਕੇ ਅਤੇ ਮੈਨੂੰ ਬਹੁਤ ਵਧੀਆ ਲੱਗ ਰਿਹਾ ਖੁਦ ਮੈਨੂੰ ਬਹੁਤ ਅੱਛਾ ਲੱਗ ਰਿਹਾ ਮੈਂ ਖੁਦ ਵੀ ਇਹ ਚੀਜ਼ ਮੈਂ ਬਿਆਨ ਨਹੀਂ ਕਰ ਸਕਦਾ ਮੈਂ ਸੋਚ ਨਹੀਂ ਸੀ ਰਿਹਾ ਕਿ ਇਹ ਸਾਰਾ ਕੁਝ ਹੋਏਗਾ ਜਾ ਕੇ ਬਚਪਨ ਤੋਂ ਮੈਨੂੰ ਯਾਦ ਆ ਰਿਹਾ ਸਾਰਾ ਕੁਝ ਦੇਖਣ ਨੂੰ ਮਿਲ ਰਿਹਾ ਲੇਕਿਨ ਮੈਨੂੰ ਬਿਲਕੁਲ ਵੀ ਇੱਦਾਂ ਨਹੀਂ ਸੀ ਹੈਗਾ ਕਿ ਵੀ ਇੰਨੇ ਬੱਚੇ ਵੈਲ ਡਿਸਿਪਲਿਨ ਆ ਕੇ ਪਿਆਰ ਨਾਲ ਔਰ ਰਿਸੈਪਸ਼ਨ ਫਿਰ ਉਸ ਤੋਂ ਬਾਅਦ ਕਲੈਪਿੰਗ ਦੈਟਸ ਅਮੇਜ਼ਿੰਗ ਅੱਖਰ ਥੋੜ੍ਹੇ ਅਤੇ ਗੱਲ ਵੱਡੀ ਹੈ ਸੋ ਚੱਲਦੇ ਹਾਂ ਅਸੀਂ ਅੱਗੇ ਆਓ ਜੀ ਚੱਲਦੇ ਹਾਂ ਜੀ ਤੁਸੀਂ ਦੇਖ ਸਕਦੇ ਹੋ ਡਾਕਟਰ ਸਾਹਿਬ ਸਾਡੇ ਜਿਹੜੇ ਆ ਇਸ ਵੇਲੇ ਬੱਚਿਆਂ ਵਿੱਚ ਘਿਰੇ ਹੋਏ ਆ ਔਰ ਬੱਚੇ ਜਿਹੜੇ ਆ ਸਾਰੇ ਮਿਲਣਾ ਵੀ ਚਾਹੁੰਦੇ ਆ ਲੇਕਿਨ ਆਪਾਂ ਜਿੱਦਾਂ ਗੱਲ ਕੀਤੀ ਹੈ ਕਿ ਵੀ ਅਗਰ ਬੱਚਿਆਂ ਨੂੰ ਆਪਾਂ ਮਿਲਦੇ ਹਾਂ ਤਾਂ ਫਿਰ ਥੋੜ੍ਹਾ ਜਿੰਨਾ ਔਖਾ ਹੋ ਜਾਂਦਾ ਸੋ ਇੱਕ ਪੂਰੇ ਸਕੂਲ ਦੇ ਵਿੱਚ ਖੁਸ਼ੀ ਦੀ ਲਹਿਰ ਦੌੜੀ ਹੋਈ ਹੈ ਬੱਚਿਆਂ 'ਚ ਸੋ ਆਪਾਂ ਚੱਲਦੇ ਹਾਂ ਅੰਦਰ ਔਫਿਸ ਵਿੱਚ ਚੱਲ ਕੇ ਆਪਾਂ ਬੁੱਕ ਦੀ ਓਪਨਿੰਗ ਕਰਦੇ ਹਾਂ ਜਿਹੜਾ ਅੱਜ ਦਾ ਆਪਣਾ ਮਕਸਦ ਹੈ ਕਿ ਜਿਹੜੀਆਂ ਚੀਜ਼ਾਂ ਨੇ ਉਹ ਸਾਰੀਆਂ ਇਸੇ ਹੀ ਧਰਤੀ ਦੇ ਨਾਲ ਇਸੇ ਹੀ ਜਗ੍ਹਾ ਦੇ ਨਾਲ ਜੁੜੀਆਂ ਹੋਈਆਂ ਨੇ ਜਿਹੜੀਆਂ ਕਿ ਜਿੱਥੇ ਆਪਾਂ ਆਏ ਹਾਂ ਜੀ ਜੀ ਬਿਲਕੁਲ ਆਓ ਜੀ ਹਾਂਜੀ ਜੀ ਤੁਸੀਂ ਡਾਕਟਰ ਸਾਹਿਬ ਆ ਜਾਓ ਇੱਧਰ ਅੱਛਾ ਜੀ ਹੁਣ ਬੱਚਿਆਂ ਦੇ ਅੰਦਰ ਇੱਕ ਤਾਂ ਬਹੁਤ ਜ਼ਿਆਦਾ ਫੀਲ ਕਰ ਰਹੇ ਨੇ ਗੁੱਡ ਫੀਲ ਕਰ ਰਹੇ ਨੇ ਉਹ ਸਾਰੇ ਬੱਚੇ ਚਾਹ ਰਹੇ ਆ ਕਿ ਡਾਕਟਰ ਸਾਹਿਬ ਨੂੰ ਮਿਲੀਏ
ਅਸੀਂ 5 ਕੁ ਮਿੰਟ ਲਈ ਡਾਕਟਰ ਸਾਹਿਬ ਨੂੰ ਬੱਚਿਆਂ ਦੇ ਹਵਾਲੇ ਕਰ ਦੇਣਾ, ਨਾ ਫੋਲੇ ਲੱਭਣੇ ਆ ਨਾ ਡਾਕਟਰ ਸਾਹਿਬ ਲੱਭਣੇ ਆ ਸਾਨੂੰ, ਕੋਈ ਗੱਲ ਨਹੀਂ। ਤੇ ਵਧੀਆ ਲੱਗ ਰਿਹਾ ਜੀ, ਇੱਕ ਤਾਂ ਡਾਕਟਰ ਸਾਹਿਬ ਬੁੱਕ ਦੇ ਹਵਾਲੇ ਨਾਲ ਥੋੜ੍ਹਾ ਜਿਹਾ ਗੱਲ ਹੋ ਜੇ ਜਿਹੜੀ ਕਿ ਆਪਾਂ ਪਲੀਜ਼ ਇਹ ਫੜਿਓ, ਇੱਕ ਤਾਂ ਬੁੱਕ ਦੇ ਮਤਲਬ ਥੋੜ੍ਹੀ ਜਿਹੀ ਡਿਟੇਲ ਦੱਸ ਦਿਓ ਤੁਸੀਂ। ਹਾਂਜੀ ਜੀ, ਬੁੱਕ ਦੇ ਬਾਰੇ ਆਪਾਂ ਇੱਕ ਕਿਤਾਬ ਦੀ ਸਟੋਰੀ ਜੀ, ਐਕਚੁਅਲੀ ਉਦੋਂ ਤੋਂ ਸ਼ੁਰੂ ਹੁੰਦੀ ਹੈ ਜਦੋਂ ਤੋਂ ਬਾਬਾ ਸ਼ਾਹਿਦ ਸ਼ਬੀਰ ਜੀ ਨਾਲ ਸਾਡੀ ਦੋਸਤੀ ਹੁੰਦੀ ਹੈ। ਇਹ ਸਾਡੇ ਬਜ਼ੁਰਗਾਂ ਦਾ ਇਹਨਾਂ ਨੇ ਪਿੰਡ ਲੱਭਿਆ, ਮੇਰੇ ਬਜ਼ੁਰਗ ਆਪਣਾ ਪਿੰਡ ਲੱਭਣਾ ਚਾਹੁੰਦੇ ਸੀ, ਇਹ ਪਿੰਡ ਗਏ, ਉੱਥੋਂ ਦੇਖਿਆ, ਉੱਥੋਂ ਪਿਆਰ ਮੁਹੱਬਤ ਇੰਨੀ ਵਧੀ, ਇਹਨਾਂ ਦੀ ਪੋਸਟ ਆਉਣ ਲੱਗ ਪਈਆਂ, ਸਾਨੂੰ ਲੱਗਣ ਲੱਗਾ ਕਿ ਹੁਣ ਸਾਡੇ ਕੋਲ ਐਕਸੈਸ ਹੈਗੀ ਆ। ਸਾਨੂੰ ਪਤਾ ਤਾਂ ਸੀ ਕਿ ਪਾਕਿਸਤਾਨ ਦੇ ਪਿੰਡਾਂ ਵਿੱਚ ਗੁਰਦੁਆਰਾ ਸਾਹਿਬ ਬਹੁਤ ਹੈਗੇ ਨੇ ਔਰ ਅੱਛੀ ਹਾਲਤ 'ਚ ਉਹ ਕਨਵਰਟ ਹੋਏ ਹੋਏ ਨੇ, ਕੋਈ ਸਕੂਲ ਹੈ, ਕੋਈ ਡਿਸਪੈਂਸਰੀ ਬਣੀ ਹੋਈ ਹੈ, ਕੋਈ ਸਰਕਾਰੀ ਦਫ਼ਤਰ ਬਣਿਆ ਹੋਇਆ, ਪਰ ਉਹਨਾਂ ਦੀਆਂ ਇਮਾਰਤਾਂ ਹਾਲੇ ਵੀ ਕਾਫੀ ਵਧੀਆ ਹੈਗੀਆਂ ਨੇ। ਸੋ ਇਸ ਪੁਸਤਕ 'ਚ ਮੈਂ ਉਹ ਚੀਜ਼ਾਂ ਪੋਜ਼ਿਟਿਵ ਵਾਲੀਆਂ ਲਿਆਂਦੀਆਂ, ਖਾਸ ਕਰਕੇ ਜਿਹੜੇ ਸਕੂਲ ਸੀਗੇ ਪੁਰਾਣੇ ਜਿੱਥੇ ਸਿੱਖਾਂ ਦੇ ਕੋਈ ਨਿਸ਼ਾਨਦੇਹੀ ਸੀਗੀ, ਜਿੱਥੇ ਮਤਲਬ ਉਹ ਚੀਜ਼ਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਜਿੱਥੇ ਸਕੂਲ ਦੇ ਟੀਚਰਸ ਨੇ ਜ਼ਿਆਦਾਤਰ, ਬਹੁਤ ਸਾਰੇ ਐਸੇ ਪਾਕਿਸਤਾਨ ਸਕੂਲ ਹੈਗੇ ਉਹ ਸਲੈਬਸ ਵੀ ਹਾਲੇ ਤੱਕ ਰੱਖੀਆਂ ਹੋਈਆਂ ਸੀ, ਅਸੀਂ ਉਹਨਾਂ ਨੂੰ ਪ੍ਰਮੋਟ ਕਰਨ ਦੀ ਕੋਸ਼ਿਸ਼ ਕੀਤੀ ਹੈ। ਹੁਣ ਅੱਜ ਦਾ ਜਿਹੜਾ ਮੈਨੂੰ ਵਧੀਆ ਲੱਗ ਰਿਹਾ, ਕਿਉਂਕਿ ਹਾਫਿਜ਼ਾਬਾਦ ਮੈਂ ਉਸ ਜ਼ਿਲ੍ਹੇ 'ਚ ਹਾਂ ਜਿਹੜਾ ਸਿੱਖ ਹਿਸਟਰੀ ਦੇ ਨਾਲ ਬਹੁਤ ਹੀ ਕਲੋਜ਼ ਤਾਲੁਕ ਹੈਗਾ। ਸਾਡੀ ਜਿਹੜੀ ਸਾਰੀ ਹਿਸਟਰੀ ਹੈਗੀ ਆ ਉਹ ਲਿਖਤਮ ਜਨਮ ਸਾਖੀਆਂ ਦੇ ਰੂਪ 'ਚ ਆਉਂਦੀ ਹੈ, 4 ਜਨਮ ਸਾਖੀਆਂ ਹੈਗੀਆਂ, ਜਿਹੜੀਆਂ ਨੂੰ 'ਚ ਸਭ ਤੋਂ ਵੱਡੀ ਕ੍ਰੈਡੀਬਲ ਜਨਮ ਸਾਖੀ ਬਣੀ ਗਈ ਹੈ ਉਹ ਪੁਰਾਤਨ ਜਨਮ ਸਾਖੀ ਹੈ, ਜਿਹੜੀ ਕਿ ਜਿਹਦੀ ਕਾਪੀ ਜਦੋਂ ਲੱਭੀ ਸੀ ਉਹ ਹਾਫਿਜ਼ਾਬਾਦ ਸ਼ਹਿਰ 'ਚ ਲੱਭੀ ਸੀ। ਸੋ ਇਸ ਕਰਕੇ ਉਹਨੂੰ ਹਾਲੇ ਵੀ ਉਹਨੂੰ ਹਾਫਿਜ਼ਾਬਾਦ ਦੀ ਵਾਲੀ ਜਨਮ ਸਾਖੀ ਦੇ ਨਾਮ 'ਤੇ ਉਹ ਮਸ਼ਹੂਰ ਹੈਗੀ ਹੈ। ਇਸ ਕਰਕੇ ਜਿਹੜੇ ਵੀ ਸਿੱਖ ਸਕਾਲਰ ਨੇ ਦੁਨੀਆ ਭਰ 'ਚ ਕਿਤੇ ਬੈਠੇ, ਤੁਸੀਂ ਜਦੋਂ ਹਾਫਿਜ਼ਾਬਾਦ ਜ਼ਿਲ੍ਹੇ ਦਾ ਨਾਮ ਹੀ ਲੈਂਦੇ ਆ, ਉਹਨਾਂ ਦੇ ਧਿਆਨ 'ਚ ਸਭ ਤੋਂ ਪਹਿਲਾਂ ਹਾਫਿਜ਼ਾਬਾਦ ਵਾਲੀ ਜਨਮ ਸਾਖੀ ਆਉਂਦੀ ਹੈ। ਇਹਨੂੰ ਮਕੌਲਫ ਵਾਲੀ, ਮੈਕਸ ਮਕੌਲਫ ਦੇ ਦੌਰਾਨ, ਉਸ ਸਮੇਂ ਦੌਰਾਨ ਇਹਦੀ ਡਿਸਕਵਰੀ ਹੋਈ ਸੀ। ਸੋ ਜਿਹੜੀ ਅਸੀਂ ਜਿੰਨੀ ਸਿੱਖ ਹਿਸਟਰੀ ਕਿਤਾਬ 'ਚ ਨਾਲ ਰਿਲੇਟ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਉਹਦਾ ਹਾਫਿਜ਼ਾਬਾਦ ਸ਼ਹਿਰ ਦੇ ਨਾਲ ਬਹੁਤ ਹੀ ਨੇੜੇ ਦਾ ਸੰਬੰਧ ਹੈਗਾ। ਜਿਹੜੀ ਚੀਜ਼ ਆਪਾਂ ਅੱਜ ਕਰ ਰਹੇ ਹਾਂ, ਜਿੱਦਾਂ ਬੱਚਿਆਂ ਨਾਲ ਗੱਲਬਾਤ ਕਰ ਰਹੇ ਹਾਂ, ਤੁਹਾਨੂੰ ਸਾਰਿਆਂ ਨੂੰ ਮਿਲ ਰਹੇ ਹਾਂ, ਇਹਦੇ ਨਾਲ ਆਪਾਂ ਪਿਆਰ ਦਾ ਸੰਦੇਸ਼ ਦੇਣਾ ਚਾਹੁੰਦੇ ਹਾਂ। ਹੁਣ ਆਪਾਂ ਨੂੰ ਪਤਾ ਹੈ ਕਿ ਦੋਨੋਂ ਸਰਕਾਰਾਂ ਨੇ ਵੀ ਕੁਛ ਕਰਤਾਰਪੁਰ ਲੰਘੇ ਅਤੇ ਲੱਗ ਰਿਹਾ ਹੈ ਕਿ ਕੁਛ ਹੋਰ ਜਿੰਨੀਆਂ ਪ੍ਰੋਬਲਮਸ ਮਰਜ਼ੀ ਚੱਲੀ ਜਾਣ, ਪਰ ਕੁਛ ਪੋਜ਼ੀਟਿਵ ਨਜ਼ਰ ਆ ਰਹੀ ਹੈ ਕਿ ਸ਼ਾਇਦ ਕੁਛ ਦੋਨੋਂ 72 ਸਾਲ ਹੋ ਗਏ, ਦੋਨੋਂ ਮੁਲਕ ਲੜੀ ਜਾ ਰਹੇ ਆ, ਗੱਲ ਨਾ ਹੋ ਕੇ ਬਾਅਦ ਮਤਲਬ ਦੁਨੀਆ ਕਿੱਥੇ ਪਹੁੰਚੀ ਹੋਈ ਹੈ, ਲੱਗ ਰਿਹਾ ਕੁਛ ਪੋਜ਼ੀਟਿਵਿਟੀ ਲੱਗ ਰਹੀ ਹੈ। ਦੇਖੋ ਹੁਣ ਦੂਜੇ ਪਾਸਿਓਂ ਕੀ ਰਿਸਪੋਂਸ ਮਿਲਦਾ, ਲੱਗ ਰਿਹਾ ਕਿ ਅਗਲੇ ਕੁਛ ਮਹੀਨਿਆਂ 'ਚ ਹੋਰ ਪੋਜ਼ੀਟਿਵ ਹੋਵੇਗਾ, ਔਰ ਇਨਸ਼ਾਅੱਲਾ ਮੈਂ ਤਾਂ ਇਹੀ ਉਮੀਦ ਕਰਦਾ ਔਰ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਇਹ ਜਿਹੜਾ ਵਧੀਆ ਸੁਖਾਵਾਂ ਕਦਮ ਕਰਤਾਰਪੁਰ ਲੰਘੇ ਦਾ ਹੋਇਆ, ਇਹਨੂੰ ਪਰਮਾਤਮਾ ਹੋਰ ਅੱਗੇ ਲੈ ਕੇ ਜਾਵੇ, ਅਤੇ ਕਾਸ਼ ਕਿਸੇ ਇੱਕ ਦਿਨ ਬਾਰਡਰ ਖੋਲ੍ਹਣ, ਤੁਸੀਂ ਅੰਮ੍ਰਿਤਸਰ ਆ ਕੇ ਬ੍ਰੇਕਫਾਸਟ ਕਰੋ, ਦੁਪਹਿਰ ਨੂੰ ਲਾਹੌਰ ਆ ਕੇ ਛੋਲੇ ਭਟੂਰੇ ਖਾਈਏ, ਅਤੇ ਇੱਥੇ ਮੁੜ ਕੇ ਕਹਿੰਦੇ ਚਲੋ ਦੈਟਸ ਆਲ ਰਾਈਟ, ਥੈਂਕ ਯੂ। ਬਹੁਤ ਵਧੀਆ ਲੱਗਿਆ ਜੀ, ਇਹ ਬੁੱਕ ਜਿਹੜੀ ਹੈ ਤੁਸੀਂ ਆਪ ਹੀ ਹੈਂਡ ਓਵਰ ਕਰੋ ਮਾਸਟਰ ਸਾਹਿਬ ਦੇ, ਤਾਂ ਕਿ ਇਸ ਪਾਸੋਂ ਆ ਜਾਓ ਇੱਧਰ ਨੂੰ ਪਾਸੋਂ। ਹਾਂਜੀ ਜੀ, ਡਾਕਟਰ ਸਾਹਿਬ ਆਪਣੀ ਬੁੱਕ ਜਿਹੜੀ ਹੈ ਪ੍ਰੈਜੈਂਟ ਕਰ ਰਹੇ ਨੇ ਸਕੂਲ ਦੇ ਹੈੱਡ ਮਾਸਟਰ ਸਾਹਿਬ ਗੁਲਾਮ ਹੈਦਰ ਸਾਹਿਬ ਨੂੰ ਔਰ ਬਾਕੀ ਸਟਾਫ ਨਾਲ ਹੈ ਉਹਨਾਂ ਦਾ, ਔਰ ਸਾਨੂੰ ਬੜੀ ਖੁਸ਼ੀ ਹੋਏਗੀ ਕਿ ਅਸੀਂ ਇਹ ਬੁੱਕ ਜਿਹੜੀ ਹੈ ਸਕੂਲ ਦੀ ਲਾਇਬ੍ਰੇਰੀ ਵਾਸਤੇ ਵੀ ਇੱਕ ਜਿਹੜੀ ਹੈ ਡੋਨੇਟ ਕੀਤੀ ਜਾ ਰਹੀ ਹੈ, ਔਰ ਇੱਕ ਜਿਹੜਾ ਸੀਨੀਅਰ ਸਟਾਫ ਹੈ ਸਕੂਲ ਦਾ ਇੱਕ ਬੁੱਕ ਆਪਾਂ ਉਹਨਾਂ ਲਈ ਕਰ ਰਹੇ ਹਾਂ, ਅਤੇ ਇਸ ਤਰ੍ਹਾਂ ਤਾਂ ਕਿ ਆਉਣ ਵਾਲੀ ਜਿਹੜੀ ਪੀੜ੍ਹੀ ਹੈ ਉਹਨਾਂ ਨੂੰ ਸਾਡੀ ਜਿਹੜੀ ਕਹਿ ਲਓ ਤੁਸੀਂ ਕਿ ਪੰਜਾਬ ਦੀ ਰੀਅਲ ਹਿਸਟਰੀ ਹੈ ਜਿਹਨੂੰ ਕਿ ਇਗਨੋਰ ਕੀਤਾ ਜਾ ਰਿਹਾ, ਜਿਹਨੂੰ ਕਿ ਸਿਲੇਬਸ ਦੇ ਵਿੱਚ ਪੜ੍ਹਾਇਆ ਨਹੀਂ ਜਾ ਰਿਹਾ, ਲੇਕਿਨ ਹੁਣ ਆ ਕੇ ਕਲਾਸ 3 ਤੋਂ 4 ਤੋਂ ਦੱਸਣਾ ਸ਼ੁਰੂ ਕਰ ਦਿੱਤਾ ਗਿਆ ਬੱਚਿਆਂ ਨੂੰ ਕਿ ਵੇਅਰ ਟੂ ਗੋ ਫੋਰ ਪ੍ਰੇਅਰ ਕ੍ਰਿਸਚਨ ਕਮਿਊਨਿਟੀ, ਵੇਅਰ ਟੂ ਗੋ ਸਿੱਖ ਫੋਰ ਪ੍ਰੇਅਰ, ਦੈਨ ਗੁਰਦੁਆਰਾ, ਔਰ ਕਿੱਥੇ ਕਿੱਥੇ ਕੌਣ ਕੌਣ ਆਪਣੀ ਇਬਾਦਤ ਕਰਨ ਲਈ ਜਾਂਦਾ। ਹੁਣ ਬਾਕਾਇਦਾ ਤੌਰ 'ਤੇ ਪੰਜਾਬ ਟੈਕਸ ਬੋਰਡ ਦੀ ਬੁੱਕਸ ਦੇ ਵਿੱਚ ਜਨਰਲ ਨੌਲੇਜ, ਜੀਓਗ੍ਰਾਫੀ ਔਰ ਜਾਂ ਮਾਸ਼ਰ ਤਾਲੂਮ ਜਿਹਨੂੰ ਕਿਹਾ ਜਾਂਦਾ ਪਾਕਿਸਤਾਨ ਸਟੱਡੀਜ਼, ਉਹ ਪਾਕਿਸਤਾਨ 'ਚ ਕਿੰਨੇ ਰਿਲੀਜਨ ਨੇ ਔਰ ਉਹਨਾਂ ਦੇ ਲੋਕ ਕਿੱਥੇ ਕਿੱਥੇ ਆਪਣੀ ਰਿਲੀਜੀਅਸ ਪ੍ਰੈਕਟਿਸਿਸ ਕਰਦੇ ਨੇ। ਸੋ ਉਸ ਚੀਜ਼ ਨੂੰ ਐਕਸਟੈਂਡ ਕਰਦਿਆਂ ਹੋਇਆਂ ਮੈਂ ਕਹਾਂਗਾ ਕਿ ਦਿਸ ਇਜ਼ ਅ ਵੈਰੀ ਗੁੱਡ ਅਕਾਊਂਟ ਫੋਰ ਅ ਫਿਊਚਰ ਜਨਰੇਸ਼ਨ। ਤਾਂ ਮੈਂ ਇਹ ਕਹਾਂਗਾ ਕਿ ਉਸ ਤੋਂ ਬਾਅਦ ਅਸੀਂ ਫਿਰ ਇੱਕ ਵਾਰੀ ਆਵਾਂਗੇ ਜਦੋਂ ਆਪਾਂ ਉਰਦੂ ਦੀ ਕਿਤਾਬ ਜਿਹੜੀ ਹੈ ਤੁਹਾਡੀ ਆਉਣੀ ਹੈ, ਸਪੈਸ਼ਲੀ ਇਹੀ ਕਿਤਾਬ ਨੂੰ ਆਪਾਂ ਜਦੋਂ ਉਰਦੂ 'ਚ ਕਨਵਰਟ ਕਰਨਾ, ਤਾਂ ਫਿਰ ਅਸੀਂ ਕੋਸ਼ਿਸ਼ ਕਰਾਂਗੇ ਕਿ ਇਹ ਬੁੱਕ ਨੂੰ ਫਿਰ ਦੁਬਾਰਾ ਲੈ ਕੇ ਆਈਏ, ਤਾਂ ਕਿ ਕਿਉਂਕਿ ਮੈਟ੍ਰਿਕੁਲੇਸ਼ਨ ਦੇ ਬੱਚੇ ਨੇ ਉਹਨਾਂ ਵਾਸਤੇ ਇੰਨੀ ਹਾਈ ਇੰਗਲਿਸ਼ ਪੜ੍ਹਨਾ ਥੋੜ੍ਹਾ ਜਿਹਾ ਮੁਸ਼ਕਲ ਹੈ, ਲੇਕਿਨ ਇਫ ਟੀਚਰ ਗਾਈਡ ਦ ਸਟੂਡੈਂਟਸ ਦੈਨ ਐਵਰੀਥਿੰਗ ਇਜ਼ ਅ ਪੋਸੀਬਲ। ਕਿ ਜਦੋਂ ਆਪਣੇ ਉਸਤਾਦ ਜਿਹੜੇ ਹੈ ਪੜ੍ਹਾਉਣ ਵਾਲੇ ਆ, ਜਦੋਂ ਇੱਕ ਵਾਰੀ ਦੱਸਣਗੇ ਕਰਨਗੇ, ਤਾਂ ਆਈ ਥਿੰਕ ਥਿੰਗਸ ਪੋਸੀਬਲ, ਅਤੇ ਉਹ ਚੀਜ਼ਾਂ ਹੋ ਜਾਣਗੀਆਂ ਜੀ, ਬੈਟਰ ਹੋ ਜਾਣਗੀਆਂ। ਥੈਂਕ ਯੂ ਸੋ ਮਚ ਬਾਬਾ ਜੀ। ਮੈਂ ਇੱਕ ਚੀਜ਼ ਇੱਥੇ ਨਾਲ ਐਡ ਕਰਦਾ ਜਾਵਾਂ ਕਿ ਮੈਂ ਜਾਣ ਬੁੱਝ ਕੇ, ਕਿਉਂਕਿ ਮੇਰਾ ਟਾਰਗੇਟ ਆਡੀਅੰਸ ਪਾਕਿਸਤਾਨ ਦੇ ਬੱਚੇ ਹੈਗੇ ਆ,
इस करके मैं 84 दे 84 चैप्टर जरूर कुछ ना कुछ इस्लामिक सोर्सिस तो मुगल हिस्ट्री सोर्सिस तो मतलब ये सिख बिल्डिंग्स के बारे किताब हैगी पर जो मैं प्रायमरी सोर्सिज लाए हैं वो ताड़ी लोकल हिस्ट्री चो लाए हैं ये तुम्हें दारा शिकोह भी मिलेगा बाबर अकबर जहांगीर शेख अहमद सरहिंदी वहादत अल वजूद वहादत अल शोहद मतलब यू नेम इट जिन्हें नक्शबंदीज वो सारे बड़े पॉजिटिव तरीके इदा लिखे हुए हैं कि इतने जो बच्चे पढ़ने उन्होंने लगे प्यार ये तो साड़ी अपनी हिस्टरी हैगी है क्योंकि जे अपन यही करी जाए सिखा की बिल्डिंग है या वो गल नहीं बननी ये पाकिस्तान में बिल्डिंग अपना पड़िया बच्चे ता ही अपना जो उन्होंने हिस्टरी मज़ा आएगा पढ़न का वो मज़ा तद आएगा जो जो अपनी टैक्सट बुक पढ़ते हैं उ ही करैक्टर उन्होंने सिख हिस्टरी लभनगे सो इस चीज़ पर मैं अबाउट 2-2.5 साल एक्सट्रा लाए बुक एक्चुअली रेडी सी 2 साल पहला फिर मैं नवे सिरे लिखी मैं क्या नहीं भी एज ए सिख ऑथर नहीं मैं इदा बुक लिखनी चाहता इस करके एक्नोलेजमेंट जो नाम है उस पाकिस्तानी अबाउट 60 के करीब दोस्तों के नाम है जिन्होंने इस हेल्प की है हरेक शहर च आर्ट स्टूडेंट है ईवन कुछ हाई स्कूल स्टूडेंट भी सके जिन्होंने मेरी हेल्प की है और मकसद यही है कि आप पाकिस्तानी लोगों वालों बच्चों वालों हेल्प लैके यह बुक लिखाई गई है एक दूजे की हेल्प मदद सिर्फ नाम ही मेरा बार है ताकि वह इनू अपना समझ जो अपना समझे वो इस लगन कि हाँ यही चीज़ तो असं अपनी किताब भी पढ़ी सी यह बिल्डिंग तो मेरे मोहल्ले हैगी मेरे जिले हैगी है सो दोहां नूं मैं जोड़न की कोशिश की है आने वाला समा दसेगा कि इस मैं कितना कामयाब होया थैंक यू जी बिस्मिल्लाहिर्रहमानिर्रहीम सब तो पहली गल तो ये कि असी भाई दलवीर सिंह और शायद शब्बीर साहब न खुश आमदीद कहने दिल दियाँ गहराइया तू और उन्होंने मुबारकबाद भी कहने वो एक बड़े मुबारक दिन तो साढ़े को आए ने यह गुरु जी के जन्मदिन तो एक दिन बाद साढ़े को तशरीफ लियाए ने ते बाकी जरा भाई दलवीर जी कह रहे हैं कि असी बच्चों नू दसना चाहते हाँ इतों के लोगों नू दसना चाहते हाँ कि असी अलहदा नहीं मेरे भाई ऐसी बात ही नहीं इत विच बार्डर की एक लकीर है जिन्हें हदां कायम कीतियां ने वरना तो असी एक सकाफत नाल एक कल्चर नाल रखने वाले लोग हाँ तो दूसरी बात कि जिहड़े गुरु जी सन उन्होंने विचार उदासियां ने पहली उदासी जी उन्होंने है वो लाहौर सियालकोट और इतों शुरू हुई है दूसरी उदासी जी है वो इन्हों मतलब इस साइड तो मुल्तान नू कवर करती है और तीसरी उदासी जी है ये इतों शुरू होंगी जिते हूँ मतलब करतारपुर है तो वह तीसरी उदासी तो इस मतलब ओपनिंग असं फिर तदियाँ अथाह गहराइया तो दोनों खुश आमदीद कहने तुम साढ़े को तशरीफ लिया साडा माण वधाया और साड़ी हौसला अफजाई की तुहाड़ियां मिठिया मिठिया यादा मिठी मिठी गुफ्तगू का असं फिर इंतजार करांगे कि इंदा उर्दू वर्जन लैके तुसीं बहुत जल्द साढ़े को तशरीफ लियाओगे खुश रहो वसदे रहो मैं हाँ थोड़ा अपना हूँ शाहिद शबीर बाबा जी और तुसी देख रहे सी रेडियो साढ़े वाला 87.8 FM ऑकलैंड न्यूजीलैंड तो तुसी ये प्रोग्राम देख रहे हो और मैं ही कहांगा कि एक असी बिल्कुल अपने ट्रैक तो हट के अज एक बिल्कुल डिफरेंट टॉपिक लैके आए सी क्योंकि पब्लिक डिमांड जी वध रही है कि तुसी सांझी वालता दा सांझा कल्चर एंड सांझे हैरीटेज दे उत्ते भी आ जाओ हुण ते आपां उस चीज़ की शुरुआत जी है डॉक्टर साहब तो लई है डॉक्टर साहब नूं जल्दी असी न्यूजीलैंड भी लैना ठीक है जी रेडियो वाले कह रहे थे कि भी जरूर तुसी उत्थे भी पहुँचो और लास्ट कंट्री जिहड़ा मैं कहांगा इस साइड ते जिहड़ा बणदा है उत्थे जाण डॉक्टर साहब और उत्थे भी इदां ही बुक की ओपनिंग उम्मीद करदा हाँ कि होएगी और आप अपने चैनल तो इन्हों उत्थे भी वेलकम करांगे डॉक्टर साहब कोई आखिरी विचार तुसी प्लीज़ इत्थे ही आ जाओ साढ़े कोल आखिरी कोई विचार जिहड़े ने तुसी अपने सांझे करना चाहो देखो जी मैं तो इन्ना क इंप्रैस होया जदों हेडमास्टर साहब ने 4 उदासियों की गल की है मैं ज़्यादा उस पासे वाल गया नहीं कि बुक के कंटेंट की ने क्योंकि मैं सोचा भी नहीं कि सुखोकी दे विच स्कूल दे हेडमास्टर साहब नू सिख धर्म के बारे इन्नी दैट इज़ वेरी नैक्सट लैवल ऑफ इनफॉर्मेशन क्योंकि साडे पहले गुरु साहब जिन्हां दे करके सारी दुनिया च हुण 550वां जन्म शताब्दी उन्हां दी मनाई जा रही है अज असीं उत्थों ननकाणा साहब तो आ रहे हैं उन्हां दा सारे जिहड़ी लाइफ दे टीचिंग्स हैगियां उह 4 उदासियां विच ही घूमदियां हैं उन्होंने 4 टूअर लाए थे जिन्होंने 4 उदासियां कहा जाता उन्होंने विच ही उन्होंने गुरबाणी की रचना की है हुण जदों भी तुसीं कदी भी देखोगे सिख कोई भी त्यौहार हुंदा है गुरुद्वारा हुंदा है उहदे विच इक होली बुक पई है वो होली बुक के जी कंपोजिशन है गुरबाणी लिखी गई है वो इन 4 उदासियों के ही बहुत सारी जी है गुरु साहब ने रचना की है सो साढ़े लिए बहुत मुकदस हैं इन्हों मूहों वह अक्खर सुन के ही मैं इन्ना चंगा लगा और उन्होंने बकायदा बिल्कुल सही तरीके ये भी दसिया भी किदा कितों कितों शुरू हुई हैं सो जे मास्टर जी ने जे टीचर्स प्रोफेसर जेडे भी अपने अगे स्टूडेंट्स पढ़ाते हैं जे उन्होंने इन्नी बेसिक हैगी है तो यह 100% पास ऑन होंगी स्टूडेंट्स किसी ना कि मौका आता है
ਜਦੋਂ ਕੋਈ ਸਟੂਡੈਂਟ ਕਿਤੇ ਨਾ ਕਿਤੇ ਗੱਲ ਪੁੱਛ ਸਕਦਾ ਵੀ ਹਾਂਜੀ ਪਾਕਿਸਤਾਨ 'ਚ ਬੜਾ ਰੌਲਾ ਚੌਲਾ ਹੈ, ਅਸੀਂ ਇਮਰਾਨ ਖਾਨ ਸਾਹਿਬ ਦੇਖੇ ਸੀ, ਕਰਤਾਰਪੁਰ ਗਏ, ਹੈ ਕੀ ਹੈ, ਸਿੱਖ ਕੌਣ ਨੇ, ਪਰ ਜੇ ਆਪਾਂ ਸਿਰਫ ਇੰਨਾ ਕਿ ਰੋਕ ਦਈਏ ਹਾਂਜੀ ਸਿੱਖ ਉਹ ਸੀ ਜਿਹੜੇ 47 'ਚ ਚਲੇ ਗਏ ਸੀ, ਉਹ ਗੱਲ ਬਣਦੀ ਨਹੀਂ ਹੈ। ਸੋ ਇਸ ਕਰਕੇ ਸਾਰੇ ਟੀਚਰ ਸਾਹਿਬਾਨ, ਆਈ ਹੋਪ ਆਪਣਾ ਤੁਹਾਡਾ ਚੈਨਲ ਬਹੁਤ ਦੂਰ ਤੱਕ ਜਾਂਦਾ ਹੈ, ਹੈਡਮਾਸਟਰ ਜੀ ਸਾਹਿਬ ਵਾਂਗ ਥੋੜ੍ਹੀ ਜਿਹੀ ਬੇਸਿਕ ਇਨਫੋਰਮੇਸ਼ਨ ਜਿੱਦਾਂ ਇਹਨਾਂ ਨੇ ਗੱਲ ਕੀਤੀ ਹੈ, ਸ਼ੋਰਲੀ ਇਹਨਾਂ ਨੂੰ ਹੋਰ ਬਹੁਤ ਜ਼ਿਆਦਾ ਪਤਾ ਹੋਵੇਗਾ, ਉਹ ਨਾਲ ਸਾਨੂੰ ਬਹੁਤ ਹੈਲਪ ਮਿਲਦੀ ਹੈ ਜਿਹੜਾ ਅਸੀਂ ਕੰਮ ਕਰ ਰਹੇ ਹਾਂ, ਕਿਉਂਕਿ ਇਵੈਂਚੁਅਲੀ ਤਾਂ ਬੱਚਿਆਂ ਤੱਕ, ਪਾਕਿਸਤਾਨੀਆਂ ਤੱਕ ਤੁਸੀਂ ਪਹੁੰਚਾਉਣਾ ਹੈ। ਜਦੋਂ ਤੱਕ ਬੱਚਾ ਸੀਨੀਅਰ ਆਪਣੇ ਮਾਸਟਰਸ ਥੀਸਿਸ ਤੱਕ ਚਲਾ ਜਾਂਦਾ, ਤਦ ਤੱਕ ਤਾਂ ਉਹ ਹੋਰ ਉਹ ਆਲਰੇਡੀ ਉਹਦਾ ਕਰੀਅਰ ਲਾਈਨ ਬਣ ਚੁੱਕੀ ਹੁੰਦੀ ਹੈ, ਪਰ ਹਾਈ ਸਕੂਲ 'ਚ ਤੁਸੀਂ ਫਾਊਂਡੇਸ਼ਨ ਬਿਲਡ ਕਰ ਸਕਦੇ ਹੋ। ਔਰ ਜਦੋਂ ਆਪਾਂ ਕੰਪੈਰੀਟਿਵ ਰਿਲੀਜੀਅਸ ਦੀ ਗੱਲ ਕਰਦੇ ਹਾਂ, ਇਹ 'ਚ ਐਕਚੁਅਲੀ ਬੱਚੇ ਨੂੰ ਹੋਰ ਵੀ ਜ਼ਿਆਦਾ ਮਜ਼ਾ ਆਉਂਦਾ ਹੈ, ਕਿਉਂਕਿ ਇਸ ਬੁੱਕ 'ਚ ਸਾਰਾ ਕੁਝ ਐਂਡ 'ਤੇ ਗੱਲ ਇਹੀ ਲਿਖੀ ਹੋਈ ਹੈ ਮੈਂ ਘੁਮਾ ਕੇ ਕਿ 80-90% ਗੱਲਾਂ ਤਾਂ ਉਹ ਹੀ ਨੇ। ਹਰ ਧਰਮ ਇਹੀ ਸਿਖਾਉਂਦਾ ਕਿ ਗਰੀਬ ਦੀ ਮਦਦ ਕਰੋ, ਕਿਸੇ ਨਾਲ ਕੋਈ ਠੱਗੀ ਨਾ ਮਾਰੋ, ਪਰਮਾਤਮਾ ਨੂੰ ਸਾਰਾ ਦਿਨ ਯਾਦ ਰੱਖੋ, ਉਸਦੀ ਇਬਾਦਤ ਕਰੋ, ਕਿਸੇ ਬਿਮਾਰ ਦੀ ਹੈਲਪ ਕਰੋ। 80-90% ਗੱਲਾਂ ਉਹੋ ਹੀ ਅਲੱਗ ਅਲੱਗ ਰੂਪ ਦੇ ਵਿੱਚ ਸਾਰੇ ਧਰਮਾਂ ਨੇ ਗੱਲਾਂ ਕਰਨੀਆਂ ਨੇ। ਕੁਛ ਆਪਣੇ ਰਿਚੁਅਲ, ਕੁਛ ਵਿਵਹਾਰ ਕਰਨ ਦੇ ਵੱਖਰੇ ਹੁੰਦੇ ਨੇ। ਮੁਸਲਮਾਨ ਭਾਈ ਤਾਂ ਉਹਨੂੰ ਉੱਪਰੋਂ ਹੱਥ ਕਰਕੇ ਦੁਆ ਮੰਗਦੇ ਨੇ, ਅਸੀਂ ਹੱਥ ਇੱਦਾਂ ਕਰਕੇ ਮੰਗਦੇ ਹਾਂ, ਮਤਲਬ ਮੰਗਣੀ ਤਾਂ ਦੁਆ ਉਹਦੇ ਕੋਲੋਂ ਹੀ ਹੈ। ਅਸੀਂ ਵੀ ਕਹਿੰਦੇ ਹਾਂ ਕਿ ਰੱਬ ਇੱਕ ਹੈ, ਸਾਡੀ ਜਿਹੜੀ ਗੁਰਬਾਣੀ ਦਾ ਪਹਿਲਾ ਅੱਖਰ ਹੈ ਉਹੀ ਇੱਕ ਓਂਕਾਰ ਹੈ, ਅਤੇ ਇਸਲਾਮ 'ਚ ਵੀ ਰੱਬ ਇੱਕ ਹੈ। ਸੋ ਸਿਮਿਲੈਰਿਟੀਜ਼ ਇੰਨੀਆਂ ਨੇ, ਬਾਕੀ ਧਰਮਾਂ 'ਚ ਵੀ ਤੁਸੀਂ ਦੇਖ ਲਓ, ਹੋਰ ਧਰਮ ਵੀ ਜਿੰਨੇ ਲੈ ਲਓ। ਮੈਂ ਮੁੜ ਕਿੜ ਕੇ ਬੱਚਿਆਂ ਨੂੰ ਇਹੀ ਸੁਜੈਸ਼ਨ ਦੇਣ ਦੀ ਕੋਸ਼ਿਸ਼ ਕੀਤੀ ਵੀ ਇਹ ਜਿਹੜੀ ਹਿਸਟਰੀ ਹੈਗੀ ਹੈ, ਖਾਸ ਕਰਕੇ ਰਿਲੀਜਨ ਦੀ, ਇਹਦਾ ਕੰਮ ਹੈ ਕਿ ਆਪਾਂ ਨੂੰ ਦਿਨੇ ਆਪਾਂ ਕੀ ਡਿਸਿਪਲਿਨ ਕਰਨਾ ਹੈ। ਅਸਲੀ ਆਪਣਾ ਜਿਹੜਾ ਧਰਮ ਹੈ ਉਹ ਹੈਗਾ ਇਬਾਦਤ ਕਰਨ ਤੋਂ ਬਾਅਦ ਆਪਾਂ ਲੋਕਾਂ ਨਾਲ ਦਿਨੇ ਕਿਵੇਂ ਡੀਲ ਕਰਦੇ ਹਾਂ। ਇਹ ਨਹੀਂ ਕਿ ਆਪਾਂ ਸਵੇਰ ਨੂੰ ਇਬਾਦਤ ਕੀਤੀ ਤਾਂ 2 ਘੰਟੇ ਬਾਅਦ ਆਪਾਂ ਫੋਨ ਕਰਕੇ ਕਹਿਣ ਲੱਗ ਪਏ ਹਾਂਜੀ ਫਲਾਨੇ ਦਾ ਇੱਦਾਂ ਹੇਰਾ ਫੇਰੀ, ਧੋਖਾ, ਇਟ ਡਜ਼ਨਟ ਵਰਕ ਦੈਟ ਵੇ। ਸੋ ਆਪਣਾ ਅਸਲੀ ਧਰਮ ਤਾਂ ਉਹ ਹੈ ਕਿ ਆਪਾਂ ਇਨਸਾਨ ਦੇ ਨਾਲ ਕਿੱਦਾਂ ਦਾ ਬਿਹੇਵੀਅਰ ਕੀਤਾ ਸਾਰੇ ਦਿਨ ਦੇ ਵਿੱਚ, ਔਰ ਜਿਹੜੀ ਆਪਾਂ ਨੂੰ ਸਵੇਰ ਨੂੰ ਸਿੱਖਿਆ ਮਿਲੀ ਹੈ ਉਹ ਸੇਮ ਹੀ ਹੈ ਜੇ ਤੋਂ ਮਰਜ਼ੀ ਲੈ ਲਓ। ਸੋ ਇਹ ਬਹੁਤ ਇੰਟਰਸਟਿੰਗ ਹੈ ਕਿ ਆਪਾਂ ਨੂੰ ਹਿਸਟਰੀ ਨੂੰ ਕਿੱਦਾਂ ਕਨੈਕਟਿਵਲੀ ਸਾਰੇ ਧਰਮਾਂ ਨੂੰ ਇਕੱਠਾ ਕਰਕੇ ਬੱਚੇ ਨੂੰ ਪ੍ਰੈਜੈਂਟ ਕਰੀਏ ਤਾਂ ਕਿ ਬੱਚੇ ਟੋਲਰੈਂਟ ਸੁਸਾਇਟੀ ਬਣ। ਜਿੰਨੇ ਉਹ ਟੋਲਰੈਂਟ ਬਣਨਗੇ ਉਹ ਚੱਲ ਹੋਊਦਾ ਕਨਸੈਪਟ ਰੱਖਣੇ, ਚੱਲ ਹੋਊ ਜੇ ਉਹਨੂੰ ਮਾੜਾ ਜਿਹਾ ਕਿਹਾ ਤਾਂ ਇੰਨਾ ਵੀ ਗੁੱਸੇ ਵਾਲੀ ਗੱਲ ਨਹੀਂ ਹੈ, ਚਲੋ ਥੋੜ੍ਹਾ ਜਿਹਾ ਥੋੜ੍ਹਾ ਸ਼ਾਂਤਮਈ ਗੱਲ ਦੇ ਨਾਲ ਕਰਨਗੇ, ਕਿਉਂਕਿ ਸਭ ਨੂੰ ਪਤਾ ਸੋਸ਼ਲ ਮੀਡੀਆ 'ਤੇ ਕਿੰਨੀ ਤਲਖੀ ਹੈ, ਸਾਰਾ ਦਿਨ ਲੋਕ ਲੜ ਲੜ ਕੇ ਬੁਰੇ ਹਾਲ ਨੇ, ਹਾਲੇ ਆਰਮੀਜ਼ ਵੀ ਇੰਨਾ ਨਹੀਂ ਲੜਦੀਆਂ ਬਾਰਡਰ 'ਤੇ ਜਿੰਨੇ ਲੋਕ ਇੱਕ ਦੂਜੇ ਨਾਲ ਸੋਸ਼ਲ ਮੀਡੀਆ 'ਤੇ ਲੜ ਲੜ ਕੇ ਇੱਕ ਦੂਜੇ ਨਾਲ ਦੁਖੀ, ਮਤਲਬ ਇੰਨੇ ਖਿੱਚ ਜਾਂਦੇ ਨੇ ਕਈ ਵਾਰੀ। ਪਰ ਇਹ ਚੀਜ਼ ਤੁਸੀਂ ਟੀਚਰ ਲੋਕ ਬਹੁਤ ਇਹ ਸਾਥ ਦੇ ਸਕਦੇ ਹੋ ਬੱਚਿਆਂ ਨੂੰ, ਥੋੜ੍ਹਾ ਜਿਹਾ ਸਹਿਣਸ਼ੀਲਤਾ, ਕਿਉਂਕਿ ਆਪਣਾ ਸਾਰਾ ਖਿੱਤਾ ਐਕਚੁਅਲੀ ਇਹ ਪਲੂਰਲਿਜ਼ਮ ਹੈਗਾ ਹੀ ਹੈ, ਧਰਮ ਦੇ ਨਾਮ 'ਤੇ ਕੰਟਰੀ ਆਪਾਂ ਬਣਾ ਲਿਆ ਅਲੱਗ, ਉਹ ਆਪਣੇ ਪੋਲੀਟੀਕਲ ਚੀਜ਼ਾਂ ਨੇ, ਪਰ ਜਿਹੜੇ ਲੋਕ ਨੇ ਉਹ ਫਿਰ ਵੀ ਕਨੈਕਟ ਉਹਨਾਂ ਨੇ ਹੋਣਾ ਹੀ ਹੋਣਾ ਹੈ। ਮਤਲਬ ਹੁਣ ਜਿੱਦਾਂ ਆਪਣੀ ਇਗਜ਼ਾਮਪਲ ਹੀ ਹੈ, ਮੈਂ ਜਦੋਂ ਆਇਆ ਇੱਥੇ ਅਮਰੀਕਾ 'ਚ ਪ੍ਰੈਜੀਡੈਂਟ ਟਰੰਪ ਦਾ ਵੀ ਇੰਨਾ ਸਵਾਗਤ ਨਹੀਂ ਹੁੰਦਾ ਹੋਣਾ ਜਿੰਨਾ ਤੁਹਾਡੇ ਬੱਚਿਆਂ ਨੇ ਮੇਰਾ ਕੀਤਾ ਹੈ। ਮਤਲਬ ਮੈਂ ਸਹੀ ਗੱਲ ਕਹਿੰਦਾ ਦਿਲੋਂ, ਇਹਦਾ ਮਤਲਬ ਕੀ ਹੈ ਕਿ ਆਪਾਂ ਇੱਕ ਦੂਜੇ ਨੂੰ ਬਹੁਤ ਪਿਆਰ ਮੁਹੱਬਤ ਕਰਦੇ ਹਾਂ, ਜਿੱਦਾਂ ਮਰਜ਼ੀ ਜੁਦੇ ਹੋ ਜਾਈਏ, ਜੋ ਮਰਜ਼ੀ ਕਰ ਲਈਏ, ਜਿੰਨੀ ਮਰਜ਼ੀ ਬਾਉਂਡਰੀਜ਼ ਬਣੀ ਜਾਣ, ਆਪਾਂ ਦਿਲੋਂ ਬਹੁਤ ਜੁੜੇ ਹੋਏ ਹਾਂ। ਔਰ ਮੈਂ ਬਹੁਤ ਹੀ ਲਾਸਟ 'ਤੇ ਬਾਬਾ ਜੀ ਤੁਹਾਡਾ, ਹੈਡਮਾਸਟਰ ਸਾਹਿਬ ਔਰ ਸਾਰੇ ਸਟਾਫ ਦਾ, ਸਾਰੇ ਟੀਚਰਸ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ ਜਿਨ੍ਹਾਂ ਨੇ ਮੈਨੂੰ ਇਹ ਟਾਈਮ ਦਿੱਤਾ ਸੁਖੋਕੀ ਹਾਈ ਸਕੂਲ ਵਿੱਚ ਆਉਣ।